ਹੱਸਦੇ ਹਸਾਂਦੇ ਰਵੋ। ਅੱਛਾ ਨਹੀਂ ਤੁਹਾਨੂੰ ਚਾਹੀਦਾ ਕੀ ਹੁਣ? ਭੂਆ ਅੱਛਾ ਭੂਆ ਹੈਗੀ ਆ, ਠੀਕ ਆ ਭੂਆ ਹੈਗੀ। ਫੁੱਫੜ ਚਾਹੀਦਾ ਆ? ਫੁੱਫੜ ਨੋਰਮਲ ਚਾਹੀਦਾ ਕਿ ਸੈਲੀਬ੍ਰਿਟੀ? ਸੈਲੀਬ੍ਰਿਟੀ ਤਾਂ ਫਿਰ ਇੱਦਾਂ ਕਰੋ ਤੁਸੀਂ ਪਾਵਾ ਸਾਹਿਬ ਕਰ ਦਿੰਦੇ ਆਪਾਂ। ਪਰ ਇੱਕ ਗੱਲ ਦਾ ਧਿਆਨ ਰੱਖਿਓ, ਜੇ ਪੇਮੈਂਟ ਪੂਰੀ ਨਾ ਦਿੱਤੀ ਜਾਵੇ ਨਾ ਤਾਂ ਉਹ ਭੂਆ ਲੈ ਕੇ ਭੱਜ ਜਾਂਦੇ ਹੁੰਦੇ ਆ। ਠੀਕ ਆ ਚਲੋ ਤੁਸੀਂ ਮੈਨੂੰ ਦੱਸੋ ਫਿਰ ਜੋ ਵੀ ਆ ਨਾ ਕਨਫਰਮ ਕਰਕੇ। ਸੁਣੋ ਜੀ ਸਰ, ਅੱਜ ਜਿਹੜਾ ਟੋਪਿਕ ਹੈਗਾ ਰਿਸ਼ਤੇ, ਜਿਵੇਂ ਕਿ ਤੁਹਾਨੂੰ ਪਤਾ ਹੈ ਅਤੇ ਰਿਸ਼ਤਾ ਬਾਰੇ ਗੱਲ ਹੋ ਰਹੀ। ਪਹਿਲਾਂ ਜਿਹੜੇ ਰਿਸ਼ਤੇ ਹੁੰਦੇ ਸੀ ਬੜੇ ਵਧੀਆ ਬੜੇ ਪਿਆਰੇ ਰਿਸ਼ਤੇ ਹੁੰਦੇ ਸੀਗੇ, ਅੱਜ ਕੱਲ੍ਹ ਤਾਂ ਜਿਹੜੇ ਰਿਸ਼ਤੇ ਹੋਰ ਹੀ ਤਰ੍ਹਾਂ ਦੇ ਹੋ ਗਏ ਆ। ਪਤਾ ਨਹੀਂ ਕੀ ਹੋ ਗਿਆ ਰਿਸ਼ਤਿਆਂ ਨੂੰ। ਪਹਿਲਾਂ ਹੁੰਦਾ ਸੀ ਵਿਆਹ, ਬਾਅਦ ਵਿੱਚ ਨਿਆਣਾ ਹੁੰਦਾ ਸੀ, ਇਹ ਬੜਾ ਪਿਆਰਾ ਰਿਸ਼ਤਾ ਹੁੰਦਾ ਸੀ। ਅੱਜ ਕੱਲ੍ਹ ਨਿਆਣਾ ਹੋਣ ਤੋਂ ਬਾਅਦ ਪਤਾ ਲੱਗਦਾ ਕਿ ਹੁਣ ਸਾਨੂੰ ਵਿਆਹ ਵੀ ਕਰਾਉਣਾ ਪੈਣਾ ਆ। ਇਹ ਤਾਂ ਕੁਛ ਨਹੀਂ ਹੈਗਾ, ਕਈ ਵਾਰੀ ਨਿਆਣਾ ਵੱਡਾ ਹੋ ਕੇ ਦੱਸਣ ਲੱਗਾ ਹੁੰਦਾ, ਡੈਡੀ ਮੰਮੀ ਵਿਆਹ ਕਰਾ ਲਓ, ਮੈਂ ਆਪਣਾ ਵੀ ਕਰਾਉਣਾ, ਲੋਕਾਂ ਨੂੰ ਕੀ ਮੂੰਹ ਦਿਖਾਊਂਗਾ। ਚਲੋ ਜੀ, ਅੱਜ ਮੈਂ ਇੱਕ ਨਵਾਂ ਕੰਮ ਸਟਾਰਟ ਕੀਤਾ ਜਿਹੜਾ ਕਿ ਰਿਸ਼ਤੇਦਾਰ ਕਿਰਾਏ 'ਤੇ ਦੇਣ ਦਾ। ਮਤਲਬ ਕਿ ਅੱਜ ਆਉਣ ਵਾਲੇ ਟਾਈਮ ਵਿੱਚ ਇੱਦਾਂ ਦਾ ਟਾਈਮ ਆ ਜਾਣਾ ਕਿ ਰਿਸ਼ਤੇ ਖਤਮ ਹੋਣੇ, ਲੋਕਾਂ ਨੇ ਆਪਸ 'ਚ ਲੜ ਪੈਣਾ, ਰਿਲੇਸ਼ਨ ਸਾਰੇ ਖਤਮ ਹੋਣੇ, ਲੋਕਾਂ ਨੂੰ ਰਿਸ਼ਤੇਦਾਰ ਕਿਰਾਏ 'ਤੇ ਲੈਣ ਦੀ ਲੋੜ ਪੈਣੀ ਆ। ਅਤੇ ਰਿਸ਼ਤੇਦਾਰ ਦੇਖੋ ਮੈਂ ਨਵਾਂ ਕੰਮ ਸਟਾਰਟ ਕੀਤਾ ਅਤੇ ਬੜਾ ਵਧੀਆ ਚੱਲ ਪੈਣਾ, ਮੈਨੂੰ ਪਤਾ ਹੈ ਕੰਮ, ਕਿਉਂਕਿ ਮੈਨੂੰ ਵੀ ਸਕੂਲ ਟਾਈਮ ਬੜੀ ਲੋੜ ਪੈਂਦੀ ਸੀ ਨਕਲੀ ਪਿਓ ਦੀ। 3-4 ਵਾਰੀ ਬਣਾ ਕੇ ਲੈ ਕੇ ਗਿਆ, ਇੱਕ ਵਾਰੀ ਤਾਂ ਮੈਨੂੰ ਸਕੂਲ ਵਾਲਿਆਂ ਨੇ ਕਿਹਾ ਤਾਂ ਕਹਿੰਦੇ 4 ਵਾਰੀ ਤੂੰ ਅਲੱਗ ਅਲੱਗ ਡੈਡੀ ਲੈ ਕੇ ਆਇਆ, ਇਸ ਵਾਰੀ ਅਸਲੀ ਲੈ ਗਿਆ ਤੈਨੂੰ ਤਾਂ ਸਕੂਲੋਂ ਕੱਢ ਦੇਣਾ। ਮੈਂ ਕਿਹਾ ਜੀ ਮੈਂ ਅਸਲੀ ਲਿਆ, ਉਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ, ਮੈਂ ਕਿਹਾ ਸਕੂਲੋਂ ਕੱਢ ਦਿਓ। ਲਓ ਜੀ ਉੱਥੋਂ ਨਾਂ ਨੂੰ ਕਟਾ ਕੇ ਮੈਂ ਹੁਣ ਇਹ ਕੰਮ ਸਟਾਰਟ ਕੀਤਾ ਹੈ ਅਤੇ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬੜਾ ਵਧੀਆ ਕੰਮ ਆ, ਬੜਾ ਪਿਆਰਾ ਕੰਮ ਹੈ। ਮੈਂ ਇੱਥੇ ਹਰ ਰਿਸ਼ਤਾ ਜਿਹੜਾ ਹੈਗਾ ਕਿਰਾਏ 'ਤੇ ਦਿੰਦਾ ਹਾਂ, ਕੋਈ ਵੀ ਰਿਸ਼ਤੇਦਾਰ ਲੈ ਜਾਓ ਤੁਸੀਂ। ਇੱਥੋਂ ਤੱਕ ਕਿ ਇੱਥੇ ਵੋਟੀ ਵੀ ਕਿਰਾਏ 'ਤੇ ਦਿੱਤੀ ਜਾਂਦੀ ਆ, ਪਰ ਸਿਰਫ ਲਾਵਾਂ ਤੱਕ, ਉਸ ਤੋਂ ਬਾਅਦ ਮੇਰੀ, ਯਾਨੀ ਕਿ ਉਹ ਸੱਚੀ ਮੁੱਚੀ ਮੇਰੀ ਆ ਅਤੇ ਮੈਂ ਜ਼ਿਆਦਾ ਦੇਰ ਕਿਰਾਏ 'ਤੇ ਦੇ ਨਹੀਂ ਸਕਦਾ। ਸੋਲੋ ਜੀ ਮੈਂ ਦੇਖ ਲਵਾਂ ਕੀ ਕੰਮ ਆਇਆ ਹੋਇਆ ਮੇਰੇ ਕੋਲ। ਇੱਕ ਆਹ ਜਿਹੜਾ ਕੰਮ ਹੈਗਾ ਮੇਰੇ ਕੋਲ ਆਇਆ ਸੀਗਾ ਕੱਲ੍ਹ, ਜੇ ਮੈਂ ਗਲਤ ਨਾ ਹੋਵਾਂ ਸਹੀ ਜਗ੍ਹਾ ਆਈ ਮੈਂ? ਨਹੀਂ, ਜਗ੍ਹਾ ਤਾਂ ਬਿਲਕੁਲ ਸਹੀ ਹੈ, ਮੈਨੂੰ ਤੁਸੀਂ ਗਲਤ ਲੱਗਣ ਡਿਆ। ਆ ਡਰੈਸ ਦੇਖਿਓ। ਆ ਮੇਰਾ ਡਰੈਸ ਤੁਹਾਡੇ ਕੋਲ ਕਿੱਦਾਂ? ਤਾਂ ਹੀ ਮੈਂ ਕਹਾਂ 3-4 ਦਿਨਾਂ ਤੋਂ ਮੇਰਾ ਡਰੈਸ ਗੁਆਚਿਆ ਪਿਆ, ਮੈਂ ਕਿਸੇ ਹੋਰ ਦੇ ਆਫਿਸ ਪਹੁੰਚ ਜਾਂਦਾ ਸੀਗਾ, ਅੱਜ ਮੇਰਾ ਡਰੈਸ ਮੈਨੂੰ ਵਾਪਸ ਮਿਲਿਆ। ਮੈਡਮ ਇੱਥੇ ਕਿਸੇ ਦਾ ਡਰੈਸ ਥੋੜ੍ਹੀ ਰੱਖੀਦਾ ਹੁੰਦਾ। ਤੁਸੀਂ ਰਿਸ਼ਤੇ ਕਰਾਉਂਦੇ ਹੋ? ਅਸੀਂ ਰਿਕਸ਼ੇ ਵੀ ਕਰਾ ਦਿੰਦੇ, ਤੁਸੀਂ ਦੱਸੋ ਕਰਾਉਣਾ ਕੀ ਹੈ? ਲੈ ਜਿੱਦਾਂ ਦੀ ਤੁਹਾਡੀ ਸ਼ਕਲ ਹੈ ਤੁਸੀਂ ਰਿਸ਼ਤੇ ਨਹੀਂ ਰਿਕਸ਼ੇ ਹੀ ਕਰਾ ਕੇ ਦਿੰਦੇ ਹੋਵੋਗੇ ਲੋਕਾਂ ਨੂੰ। ਮੈਡਮ ਹੁਣ ਕਰਾ ਤਾਂ ਰਿਕਸ਼ਾ, ਤੁਸੀਂ ਮੈਨੂੰ ਇਹ ਦੱਸੋ ਤੁਸੀਂ ਰਿਸ਼ਤਾ ਕਰਾਉਣਾ ਇੱਥੇ? ਤੁਹਾਡਾ ਵਿਆਹ ਹੋਇਆ ਨਹੀਂ ਹੋਇਆ? ਨਹੀਂ ਮੇਰਾ ਵਿਆਹ ਨਹੀਂ ਹੋਇਆ, ਜਦੋਂ ਮੇਰਾ ਵਿਆਹ ਸੀ ਨਾ ਮੇਰੇ ਪਿਓ ਨੂੰ ਡੈਥ ਆ ਗਈ ਤਾਂ ਮੈਂ ਸਾਨੂੰ ਛੱਡ ਕੇ ਚਲਾ ਗਿਆ। ਮੈਡਮ ਇੱਦਾਂ ਨਾ ਰਹੋ, ਮੇਰਾ ਹੱਥ ਨਿਕਲ ਜਾਣਾ। ਦੇਖੋ ਕੈਸੀ ਗੱਲ ਆ, ਜਵਾਨ ਦੀ ਘਰ ਦੇ ਵਿੱਚ ਬੈਠੀ ਆ, ਪਿਓ ਨੂੰ ਮਰਨ ਦੀ ਪਈ ਹੋਈ ਆ, ਪਹਿਲਾਂ ਉਹਨੂੰ ਕਹਿ ਲਵੇ ਵਿਆਹ ਕਰਾ ਲਵੇ ਫਿਰ ਬਾਅਦ 'ਚ ਮਰੇ। ਚਲੋ ਕੋਈ ਗੱਲ ਨਹੀਂ, ਤੁਸੀਂ ਦੱਸੋ ਮੈਨੂੰ, ਤੁਸੀਂ ਮੈਂ ਤੁਹਾਡੇ ਵਾਸਤੇ ਰਿਸ਼ਤਾ ਦੇਖਦਾ, ਤੁਸੀਂ ਦੱਸੋ ਮੈਨੂੰ ਮੁੰਡਾ ਚਾਹੀਦਾ ਕਿੱਦਾਂ ਦਾ ਆ? ਮੁੰਡਾ? ਹਾਂ ਦਿਖਾ। ਨਹੀਂ ਤੁਸੀਂ ਦੱਸੋ ਕਿੱਦਾਂ ਦਾ? ਇੱਦਾਂ ਹੋਵੇ ਜਿਹੜਾ ਹੱਥ ਨਾ ਚੁੱਕਦਾ ਹੋਵੇ ਮੇਰੇ 'ਤੇ। ਹੱਥ ਨਾ ਚੁੱਕਦਾ ਹੋਵੇ ਜਿਹੜਾ ਮੁੰਡਾ? ਅੱਛਾ ਇੱਦਾਂ ਕਰਦਾ, ਮੈਂ ਸਾਡੇ ਮਹੱਲੇ ਦਾ ਦੀਸ਼ਾ ਟੁੰਡਾ ਬੜਾ ਵਧੀਆ ਆ, ਉਹ ਚਾਹੁੰਦੇ ਵੀ ਹੱਥ ਨਹੀਂ ਚੱਕ ਸਕਦਾ ਤੁਹਾਡੇ 'ਤੇ। ਹੋਰ ਦੱਸੋ ਉਹਦੇ 'ਚ ਕੀ ਕੋਈ ਕੁਆਲਿਟੀ ਹੋਣੀ ਚਾਹੀਦੀ ਆ? ਮੁੰਡਾ ਇੱਦਾਂ ਦਾ ਜਿਹੜਾ ਸਿੰਗਰ ਅਤੇ ਐਕਟਰ ਵਧੀਆ ਹੋਣਾ ਚਾਹੀਦਾ। ਸਿੰਗਰ? ਮੇਰੀ ਪਰਸੋਂ ਜੀ ਮੇਰਾ ਮਾਰਕੀਟ ਦੇ 'ਚ ਗਾਣਾ ਆ। ਕਿਹੜਾ ਗਾਣਾ? ਗਾਣੇ ਦਾ ਨਾਂ ਨਹੀਂ ਰੱਖਿਆ, ਮਾਰਕੀਟ ਦਾ ਨਾਮ ਬੜਾ ਵਧੀਆ ਸੀ ਜਿੱਥੇ ਮੈਂ ਖੜੇ ਹੋ ਕੇ ਗਾਇਆ। ਲੈ ਫੇਮਸ ਸਿੰਗਰ ਚਾਹੀਦਾ ਮੈਨੂੰ, ਡਾਰਾ ਡਾਲਾ ਸਿੰਗਰ ਨਹੀਂ ਚਾਹੀਦਾ ਮੈਨੂੰ। ਫੇਮਸ ਮਤਲਬ ਹਿੱਟ ਹੋਵੇ ਜਿਹੜਾ? ਹਾਂਜੀ ਹਿੱਟ। ਫਿਰ ਸਿੱਧਾ ਕਹੋ ਨਾ, ਕੰਟਰੋਵਰਸੀ ਚਾਹੀਦੀ ਤੁਹਾਨੂੰ? ਕੰਟਰੋਵਰਸੀ ਕੀ ਹੁੰਦੀ ਮੈਨੂੰ ਸਮਝ ਨਹੀਂ ਆਈ। ਕੰਟਰੋਵਰਸੀ ਹੁੰਦੀ ਜਿੱਦਾਂ ਪਹਿਲਾਂ ਕਹਾਵਤ ਹੁੰਦੀ ਸੀ ਪੰਜਾਬ 'ਚ ਕਿ ਇੱਟ ਚੁੱਕੋ ਤਾਂ ਥੱਲਿਓ ਕਲਾਕਾਰ ਨਿਕਲਦਾ, ਚੱਕ ਕੇ ਮਾਰੋ ਫਿਰ ਕਲਾਕਾਰ ਦੇ ਜਾ ਕੇ ਵੱਜਦੀ। ਅੱਜ ਕੱਲ੍ਹ ਤਾਂ ਮਾਹੌਲ ਹੀ ਚੇਂਜ ਹੋ ਗਿਆ, ਇੱਟ ਚੁੱਕੋ ਫਿਰ ਕੰਟਰੋਵਰਸੀ, ਚੱਕ ਕੇ ਮਾਰੋ ਫਿਰ ਕੰਟਰੋਵਰਸੀ। ਅੱਛਾ ਮੈਨੂੰ ਦੱਸੋ ਹੁਣ ਤੁਸੀਂ ਮਤਲਬ ਕੀ ਕਰਾਉਣਾ ਉਸ ਮੁੰਡੇ ਵਾਸਤੇ, ਮਤਲਬ ਹੋਰ ਕੀ ਕੁਆਲਿਟੀ ਹੋਣੀ ਚਾਹੀਦੀ? ਤੁਸੀਂ ਰਿਸ਼ਤੇਦਾਰ ਵੀ ਕਿਰਾਏ 'ਤੇ ਦਿੰਦੇ ਹੋ? ਰਿਸ਼ਤੇਦਾਰ ਸਾਡੇ ਕੋਲ ਸਾਰਾ ਕੁਝ ਦੇਖੋ, ਪਿੱਛੇ ਲਿਖਿਆ ਹੋਇਆ ਕਿ ਇੱਥੇ ਰਿਸ਼ਤੇਦਾਰ ਕਿਰਾਏ 'ਤੇ ਮਿਲਦੇ, ਵਿਆਹ ਦਾ ਪੂਰਾ ਪ੍ਰਬੰਧ ਕੀਤਾ ਜਾਂਦਾ, ਤਲਾਕ ਵੀ ਕਰਾ ਦਿੰਦੇ ਕਈ ਵਾਰੀ ਸੀ। ਇੱਦਾਂ ਕਰੋ ਪਿਓ ਕਰ ਦਿਓ ਮੈਨੂੰ, ਪਿਓ ਕਰ ਦਿਓ। ਅੱਛਾ ਇੱਕ ਮਿੰਟ ਰੁਕਿਓ, ਪਿਓ ਕਿੰਨੇ ਕੁ ਚਾਹੀਦੇ ਤੁਹਾਨੂੰ? ਬਕਵਾਸ ਨਾ ਮਾਰ, ਕੀ ਗੱਲ ਕਰੀ ਜਾਂਦਾ ਤੂੰ? ਨਹੀਂ ਨਹੀਂ ਮੈਡਮ, ਤੁਸੀਂ ਕਿੰਨੇ ਪਿਓ ਦਾ ਮਤਲਬ ਕੀ ਹੁੰਦਾ ਵਾ? ਤੁਸੀਂ ਗੁੱਸਾ ਕਰਕੇ, ਪਿਓ ਇੱਕ ਹੁੰਦਾ ਵਾ, ਉਹ ਤੁਸੀਂ ਗੱਲ ਸਮਝ ਨਹੀਂ ਰਹੇ, ਤੁਸੀਂ ਗੁੱਸਾ ਕਰਕੇ ਪਿਓ ਇੱਕੋ ਹੀ ਹੁੰਦਾ। ਲਾਸਟ ਟਾਈਮ ਪ੍ਰੋਬਲਮ ਹੋ ਗਈ ਸੀਗੀ, ਪਤਾ ਕੀ ਹੋਇਆ? ਲਾਸਟ ਟਾਈਮ ਸਾਡੀਆਂ ਨਾ ਦੋ ਬ੍ਰਾਂਚਾਂ ਆ, ਇੱਧਰਲੀ ਬ੍ਰਾਂਚ ਤੋਂ ਕੁੜੀ ਵਾਲੇ ਪਿਓ ਲੈ ਗਏ, ਉੱਧਰਲੀ ਬ੍ਰਾਂਚ ਤੋਂ ਮੁੰਡੇ ਵਾਲੇ ਪਿਓ ਲੈ ਗਏ, ਪਿਓ ਇੱਕੋ ਹੀ ਨਿਕਲਿਆ ਵਿਆਹ 'ਚ, ਮੁੜ ਕੇ ਸਿਆਪਾ ਪੈ ਗਿਆ। ਹਰੇਕ ਵਿਆਹ ਦੇ ਵਿੱਚ ਜਾ ਕੇ ਮੁੰਡੇ ਦੇ ਪਿਓ ਦੇ ਸੋਨੇ ਦੀਆਂ ਛਾਂਪਾਂ ਪੈਂਦੀਆਂ ਹੁੰਦੀਆਂ, ਉਹ ਪਹਿਲਾ ਵਿਆਹ ਸੀ ਜਿੱਥੇ 'ਚ ਛਾਂਟਾਂ ਹੀ ਪਈਆਂ। ਤੁਸੀਂ ਹੋਰ ਦੱਸੋ, ਤੁਹਾਨੂੰ ਮਾਸੀ ਵੀ ਚਾਹੀਦੀ ਹੈ ਵੈਸੇ ਕਿ ਨਹੀਂ? ਮਾਸੀ ਇੱਕ ਸੈੱਟ ਕਰ ਦਿਓ। ਮਾਸੀ ਵੈਸੇ 7-8 ਜਣਾਂ ਨਾਲ ਸੈੱਟ ਹੈਗੀ ਆ, ਪਰ ਚਲੋ ਕੋਈ ਨਹੀਂ, ਮੈਂ ਐਕਸੈਪਟ ਕਰ ਦਿੰਦਾ ਉਹੀ ਮਾਸੀ ਦਾ ਵੀ, ਹੈ ਨਾ? ਇਸ ਤੋਂ ਇਲਾਵਾ ਹੋਰ ਤਾਂ ਨਹੀਂ ਕੋਈ ਰਿਸ਼ਤਾ ਚਾਹੀਦਾ ਤੁਹਾਨੂੰ? ਨਹੀਂ ਫੁੱਫੜ ਹੈਗਾ, ਉਹ ਅਸੀਂ ਕੱਪੜਾ ਮਾਰ ਕੇ ਸਾਫ਼ ਕਰ ਲਾਂਗੇ। ਆਹੋ ਫਿਰ ਪੁਰਾਣਾ ਫੁੱਫੜ
ਮੈਂ ਤਾਂ ਇਕੱਲੀ ਰਹਿੰਦੀ ਇੱਥੇ, ਸਾਰੀ ਮੇਰੀ ਫੈਮਿਲੀ ਬਾਹਰ ਰਹਿੰਦੀ ਹੈ, ਅਤੇ ਮੈਂ ਇਕੱਲੀ ਕੀ ਕਰੂੰਗੀ ਇੱਥੇ? ਮੈਡਮ ਉਹ ਦੇਖੋ ਜੀ, ਬੈਂਡ ਵਾਲਿਆਂ ਨੇ ਵੀ ਤਿਆਰ ਹੋਣਾ ਹੁੰਦਾ, ਅਗਲੇ ਦਿਨ ਕਿਤੇ ਪ੍ਰੋਗਰਾਮ 'ਤੇ ਜਾਣਾ, ਉਹ ਵੀ ਕੱਪੜੇ ਧੋ ਕੇ ਤਿਆਰ ਹੁੰਦੇ, ਇਹਨਾਂ ਨੂੰ ਵੀ ਟਾਈਮ ਲੱਗੂਗਾ ਥੋੜ੍ਹਾ ਜਿਹਾ ਮੈਡਮ। ਮੈਂ ਤੁਹਾਨੂੰ ਕਿਹਾ ਮੈਨੂੰ ਐਮਰਜੈਂਸੀ ਚਾਹੀਦੇ ਆ। ਐਮਰਜੈਂਸੀ ਤਾਂ ਔਖਾ ਮੈਡਮ, ਤੁਸੀਂ ਇੱਦਾਂ ਕਰੋ ਉਦੋਂ ਤੱਕ ਮੈਂ ਅਰੇਂਜ ਕਰ ਲੈਂਦਾ, ਤੁਸੀਂ ਆਪਣੇ ਬੁਆਏਫ੍ਰੈਂਡ ਨੂੰ ਤਾਂ ਕਿ ਫਿਲਮ ਫੁਲਮ ਵੀ ਦੇਖ ਲਓ ਕੋਈ। ਲੈ ਦੱਸ, ਮੇਰਾ ਤਾਂ ਕੋਈ ਬੁਆਏਫ੍ਰੈਂਡ ਨਹੀਂ ਹੈਗਾ। ਲੈ ਆਹ ਵਾਲਾ ਜਿਹੜਾ ਰਿਸ਼ਤਾ ਹੈ ਨਾ, ਇਹ ਤਾਂ ਮੈਂ ਹੁਣੇ ਮੈਂ ਲੱਭ ਦਿੰਦਾ ਤੁਹਾਡੇ ਵਾਸਤੇ। ਬੁਆਏਫ੍ਰੈਂਡ ਨਹੀਂ ਹੈਗਾ ਨਾ ਤੁਹਾਡਾ? ਨਹੀਂ। ਬੁਆਏਫ੍ਰੈਂਡ ਠੀਕ ਆ। ਇਹ ਫਿਲਮ ਕਿਹੜੀ ਦੇਖਣਾ ਤੁਸੀਂ ਪਸੰਦ ਕਰਦੇ ਹੋ ਵੈਸੇ? ਰੋਮਾਂਟਿਕ। ਚਲੋ ਫਿਰ ਦੇਖਣ ਚੱਲੀਏ। ਚਲੋ ਜੀ, ਰਿਸਪੈਕਟੇਬਲ ਜੱਜਸ ਤੋਂ ਪੁੱਛਦੇ ਹਾਂ ਵੀ ਤਿੱਲੀ ਸਾਹਿਬ ਦੀ ਕਿੱਦਾਂ ਦੀ ਲੱਗੀ ਪਰਫਾਰਮੈਂਸ? ਆਓ ਜੀ। ਬਾਕੀ ਸਾਰੇ ਰਿਸ਼ਤੇ ਤੇ ਬਹੁਤ ਵਧੀਆ ਸੀ, ਅਰੇਂਜਮੈਂਟ ਵੀ ਸੋਹਣੇ ਕੀਤੇ, ਪਰ ਜਿਹੜਾ ਬਾਅਦ ਚ ਨੇ ਰਿਸ਼ਤੇ ਕੰਪਲੀਮੈਂਟਰੀ ਦਿੱਤਾ, ਉਹ ਬਹੁਤ ਕਮਾਲ, ਬਹੁਤ ਕਮਾਲ ਦਾ, ਬਹੁਤ ਕਮਾਲ ਦਾ, ਫੈਂਟੈਸਟਿਕ, ਬਹੁਤ ਅੱਛਾ ਸੀ, ਟਾਈਮਿੰਗ ਬਹੁਤ ਅੱਛੀ ਸੀ, ਪੰਚਸ ਬਹੁਤ ਅੱਛੇ ਸੀ, ਲੱਗ ਰਿਹਾ ਕਿ ਫਸਟ ਐਪੀਸੋਡ ਦੀ ਆਪਾਂ ਸ਼ੁਰੂਆਤ ਕੀਤੀ ਹੈ, ਤੇ ਸਾਰੇ ਇੱਕ ਤੋਂ ਇੱਕ ਵਧੀਆ ਐ ਪੂਰੇ ਖੜੱਪੇ ਸੱਪ ਆਏ। ਮਨੋਜ ਸਰ ਬਹੁਤ ਵਧੀਆ, ਬਹੁਤ ਅੱਛੀ ਟਾਈਮਿੰਗ ਸੀਗੀ, ਬਹੁਤ ਅੱਛਾ ਪਰਫਾਰਮੈਂਸ ਸੀਗਾ, ਐਂਡ ਸਭ ਤੋਂ ਅੱਛੀ ਚੀਜ਼ ਹੈ ਸਕ੍ਰਿਪਟ ਬਹੁਤ ਅੱਛੀ ਸੀਗੀ, ਬ੍ਰਿਲੀਅੰਟ, ਬਹੁਤ ਅੱਛਾ, ਵੈਰੀ ਗੁੱਡ, ਥੈਂਕ ਯੂ ਸੋ ਮਚ ਜੀ। ਐਲਪਨਲੀਬੇ ਪਰਫਾਰਮੈਂਸ ਮੀਟਰ ਰਹਿ ਗਿਆ ਜੀ, ਕਿਉਂਕਿ ਭਾਜੀ ਤੁਸੀਂ ਮੇਰੇ ਵੱਲੋਂ ਜੀ ਸੂਈ ਘੁਮਾ ਕੇ ਸਵੀਟੈਸਟ ਤੇ ਲਾ ਦਿਓ ਜੀ। ਹਾਂ ਜੀ ਬਿਲਕੁਲ ਬਿਲਕੁਲ ਬਿਲਕੁਲ, ਮੇਰੀ ਤਰਫੋਂ ਵੀ ਜੀ ਬਿਲਕੁਲ ਸਵੀਟੈਸਟ, ਸਵੀਟੈਸਟ, ਜ਼ੋਰਦਾਰ ਤਾੜੀਆਂ ਜੀ, ਵੈਰੀ ਨਾਈਸ, ਆਖਰੀ ਪਰਫਾਰਮੈਂਸ ਸੀ, ਪਰ ਅਜੇ ਅੱਗੇ ਬਹੁਤ ਜਾਣਾ ਤੇ ਹੋਰ ਮਿਹਨਤ ਕਰੋ। ਗੋਡ ਬਲੈਸ ਯੂ ਜੀ, ਗੋਡ ਬਲੈਸ ਯੂ।